ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਦੇ ਵਿੱਚ ਮੁਹਿੰਮ ਕੱਢੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਕਮੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਕੱਖੋਂ ਹੌਲਾ ਹੋ ਗਿਆ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਦਬਕਾ, ਰੋਹਬ, ਸਤਿਕਾਰ, ਮਾਣ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਮੰਨਿਆ ਪਰਮੰਨਿਆ ਸੀ, ਅੱਜ ਉਹ ਬਿਲਕੁਲ ਹੌਲਾ ਹੋ ਗਿਆ। ਜਿਹਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਪੀਡ ਤੇ ਸਿੰਘ ਸਾਹਿਬ ਜਾਇਦਾਦ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਜਥੇਬੰਦੀ ਆ ਉਹ ਪਤਲੀ ਪੈ ਗਈ। ਸੋ ਇਹ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਆ। ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜੀ ਗੱਲ ਕਹੀ ਸੀ ਉਸ ਗੱਲ ਤੇ ਮੋਹਰ ਲਾਈ ਆ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਬੀਰ ਤੇ ਖੜੇ ਹੋ ਕੇ। ਸੋ ਇਸ ਲਈ ਅੱਜ ਅਸੀਂ ਪੰਜਾਬੀਆਂ ਨੂੰ ਜਗਾਉਣ ਲਈ, ਜਾਗਣ ਲਈ, ਸੱਦਾ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਵਿੱਚ ਇਹ ਸਾਰਾ ਰੰਭਿਆ ਕਾਰਜ ਔਰ ਫਰੀਦਕੋਟ ਦੇ ਵਿੱਚ ਬਾਬੇ ਫਰੀਦ ਦੀ ਧਰਤੀ ਤੇ ਜਿੰਨਾ ਵੱਡਾ ਇਕੱਠ ਪੈ ਲੇਠੀ ਮੀਟਿੰਗ ਦੇ ਵਿੱਚ ਹੋਇਆ ਇਹ ਸਾਡੇ ਲਈ ਇੱਕ ਵਿਸ਼ਵਾਸ ਤੇ ਮੈਂ ਸਮਝਦਾ ਤਸੱਲੀ ਵਾਲੀ ਗੱਲ ਵੀ ਆ। ਔਰ ਮੈਨੂੰ ਲੱਗਦਾ ਵੀ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਪੰਜਾਬ ਅੱਜ ਲਾਵਾਰਸ ਬਣਿਆ ਪਿਆ, ਪੰਜਾਬ ਦਾ ਅੱਜ ਕੋਈ ਵਾਰਸ ਹੀ ਨਹੀਂ ਰਿਹਾ, ਪੰਜਾਬ ਨੂੰ ਅੱਜ ਕੋਈ ਮਤਲਬ ਸਿਆਣੇ ਨਹੀਂ ਰਿਹਾ, ਪੰਜਾਬ ਨੂੰ ਮਤਲਬ ਇੱਕ ਸੁੰਨੀ ਭੈਣੀ ਸਮਝਿਆ ਹੋਇਆ। ਜਿਸ ਤਰ੍ਹਾਂ NIA ਤੇ ਛਾਪੇ ਵੱਜ ਰਹੇ ਨੇ ਪੰਜਾਬੀਆਂ ਤੇ, ਪੰਜਾਬੀਆਂ ਨੂੰ ਦਲੀਲ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਮੁੜ ਕੇ ਮਤਲਬ ਦੇਸ਼ ਔਰ ਦੁਨੀਆਂ ਦੇ ਵਿੱਚ ਅੱਗ ਦੀ ਭੱਠੀ ਝੋਕਣ ਦੇ ਯਤਨ ਹੋ ਰਹੇ ਨੇ। ਇੱਕ ਪਾਸੇ ਤਾਂ ਆਰਥਿਕ ਤੌਰ 'ਤੇ ਕੰਗਾਲ ਕੀਤਾ ਜਾ ਰਿਹਾ, ਸਾਰੇ ਮਾਲੀ ਸਾਧਨ ਜਿਹੜੇ ਪੰਜਾਬ ਦੇ ਉਹ ਰੋਕ ਲਏ, ਪੰਜਾਬ ਦੇ ਵਿੱਦਿਅਕ ਖੇਤਰ ਦੇ ਫੰਡ ਵੀ ਰੋਕ ਲਏ, ਸਿਹਤ ਸੇਵਾਵਾਂ ਦੇ ਫੰਡ ਵੀ ਰੋਕ ਲਏ ਔਰ RDF ਵੀ ਰੋਕ ਲਿਆ। ਇਹ ਵੱਖਰੀ ਗੱਲ ਆ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਛ ਹੋਇਆ, ਪੰਜਾਬ ਸਰਕਾਰ ਦੇ ਬਚਪਣੇ ਕਰਕੇ ਸਾਰਾ ਕੁਛ ਹੋਇਆ, ਪੰਜਾਬ ਸਰਕਾਰ ਦੀ ਲਾਪਰਵਾਹੀ ਕਰਕੇ ਸਾਰਾ ਕੁਛ ਵਾਪਰਿਆ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮੁੱਖ ਮਕਸਦ ਜਿੱਥੇ ਪੰਜਾਬੀਆਂ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਐਸੀ ਅਗਵਾਈ ਦੇਣ ਦਾ ਜਿਹੜੀ ਅਗਵਾਈ ਮਤਲਬ ਵਪਾਰ ਨਾ ਕਰੇ, ਜਿਹੜੀ ਅਗਵਾਈ ਮਤਲਬ ਕਿਸੇ ਸਮੇਂ ਦੀਆਂ ਸਰਕਾਰਾਂ ਦੇ ਡਰ ਭੈ ਥੱਲੇ ਨਾ ਆਵੇ, ਜਿਹੜੀ ਅਗਵਾਈ ਆਪਣੇ ਨਿੱਜੀ ਵਪਾਰ ਲਈ, ਲਾਲਚ ਲਈ ਸਮੇਂ ਦੀਆਂ ਸਰਕਾਰਾਂ ਦੇ ਦਬਾਅ ਥੱਲੇ ਨਾ ਆਵੇ, ਬਲਕਿ ਹਿੱਕ ਡਾਹ ਕੇ ਮਤਲਬ ਜ਼ੁਰਤ ਨਾਲ ਆਪਣੀ ਗੱਲ ਮਨਾਉਣ ਦੀ ਹਿੰਮਤ ਰੱਖਦੀ ਹੋਵੇ ਔਰ ਉਹਦੀ ਦਿੱਖ ਵੀ ਪੰਥਕ ਹੋਵੇ, ਉਹਦੇ ਵਿਚਾਰ ਵੀ ਪੰਥਕ ਹੋਣ ਔਰ ਉਹ ਜ਼ੁਰਤ ਵੀ ਉਹਦੀ ਪੁਰਾਣੇ ਅਕਾਲੀਆਂ ਵਾਲੀ ਹੋਵੇ। ਇਸ ਤਰ੍ਹਾਂ ਦੀ ਲਗਵਾਈ ਦੀ ਤਲਾਸ਼ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਲੱਗੀ ਹੋਈ ਆ ਔਰ ਸਮੁੱਚੇ ਪੰਜਾਬ ਨੂੰ ਸੱਦਾ ਦੇ ਰਿਹਾ ਸੀ ਕਿ ਅੱਜ ਪੰਜਾਬ ਨੂੰ ਸੁਧਾਰਨ ਲਈ, ਪੰਜਾਬ ਨੂੰ ਬਚਾਉਣ ਲਈ ਪੰਜਾਬੀਆਂ ਦੀ ਜਿਹੜੀ ਮਾਂ ਪਾਰਟੀ ਕਹਿ ਸਕਦੇ ਹਾਂ, ਪੰਜਾਬ ਦੀ ਇੱਕ ਆਵਾਜ਼ ਕਹਿ ਸਕਦੇ ਹਾਂ ਸ਼੍ਰੋਮਣੀ ਅਕਾਲੀ ਦਲ, ਉਹਦੀ ਮਜ਼ਬੂਤੀ ਲਈ ਅੱਗੇ ਆਉਣ ਔਰ ਉਹਨੂੰ ਉਹਦੀ ਅਗਵਾਈ ਸਹੀ ਹੱਥਾਂ ਦੀ ਜਾਣ ਦੇ ਵਿੱਚ ਯੋਗ ਕਰਦੇ। ਸਿੰਘ ਮਾਜਾ ਜੀ, ਦੋ ਵਾਰੀ ਲਗਾਤਾਰ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ ਔਰ ਉਸ ਤੋਂ ਬਾਅਦ ਹੁਣ ਗੱਲ ਕਰੀਏ ਤਾਂ ਦੋ ਪਾਰਟ ਹੋ ਗਏ ਜਿਹਦੇ ਵਿੱਚੋਂ ਬਾਕੀ ਧੜਾ ਕੀ ਨਿਕਲ ਗਈ, ਉਸ ਤੁਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ 'ਤੇ ਉਹਨਾਂ ਨੇ ਫਿਰ ਮੁੜ ਜੀਵਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਿਸ ਰਾਜ ਦੇ ਵਿੱਚ ਤੁਸੀਂ ਰਾਜਪਾਲ ਹੋ ਗਿਆ ਹੋਵੇ ਕੀ ਉਸ ਤੋਂ ਅਲੱਗ ਹੋ ਗਿਆ, ਅੱਜ ਉਸ 'ਤੇ ਤਾਨੇ ਮਿਹਨੇ ਦਿੱਤੇ ਜਾ ਰਹੇ ਆ, ਉਸ ਨੂੰ ਨਿੰਦਿਆ ਜਾ ਰਿਹਾ ਕੀ ਲੋਕ ਪ੍ਰਮਾਣ ਕਰਨਗੇ ਤੁਹਾਨੂੰ? ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੁਖਾੜ ਨਹੀਂ ਹੋਇਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕਮੀਆਂ ਆਈਆਂ ਜਿਹੜੇ ਕਿਤੇ ਨੁਕਸ ਰਹੇ ਪਿਛਲੇ ਸਮੇਂ ਵਿੱਚ, ਜਿਨ੍ਹਾਂ 'ਤੇ ਮੋਹਰ ਲਾਈ ਆ ਜਹਦਾ ਸ੍ਰੀ ਅਕਾਲ ਤਖ਼ਤ ਸਾਹਿਬ ਨੇ,
ਕੌਮ ਦੇ ਉਹ ਆਗੂ ਨੇ, ਪੰਥ ਦੇ ਆਗੂ ਨੇ, ਉਹਨਾਂ ਦੀ ਕਹੀ ਗੱਲ ਨੂੰ ਕੌਮ ਕਦੇ ਇਨਕਾਰ ਨਹੀਂ ਕਰ ਸਕਦੀ। ਔਰ ਉਹ ਗੱਲ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮਕਸਦ ਕੋਈ ਵੱਖਰਾ ਅਕਾਲੀ ਦਲ ਬਣਾਉਣਾ ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨਾ, ਪੰਥਕ ਲੀਹਾਂ 'ਤੇ ਲਿਆਉਣਾ ਔਰ ਪੰਥਕ ਵਿਚਾਰਧਾਰਾ 'ਤੇ ਲਿਆਉਣਾ, ਪੁਰਾਤਨ ਰਹੁ ਰੀਤਾਂ 'ਤੇ ਲਿਆਉਣਾ। ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਟੀਚਾ ਕਿ ਅਕਾਲੀਆਂ ਦਾ ਮੁੜ ਕੇ ਰੋਹ ਦਬਕਾ ਭੈ ਸਰਕਾਰਾਂ ਦੇ ਸਾਹਮਣੇ ਹੋਵੇ, ਕੇਵਲ ਤੇ ਕੇਵਲ ਅਜਿਹੀ ਲੀਡਰਸ਼ਿਪ ਜਿਹੜੀ ਆ ਉਹ ਉਹਦੀ ਤਲਾਸ਼ ਵਿੱਚ। ਸਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਪ੍ਰਧਾਨਗੀ ਤਿਆਗਣ ਤੋਂ ਹੀ ਗੱਲ ਕੀਤੀ ਜਾਂਦੀ ਹੈ, ਪਰ ਹੁਣ ਮੰਨੀਏ ਤਾਂ ਭੁੰਦਰ ਸਾਹਿਬ ਨੂੰ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਬਣੀ ਖਾਈਆ ਵੀ ਉਹਨਾਂ ਕਰਾਰ ਦੇ ਦਿੱਤਾ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਤੁਸੀਂ ਮੁੜ ਉਸ ਅਕਾਲੀ ਦਲ ਨੂੰ ਸੰਜੀਤ ਕਰੋਗੇ ਜਾਂ ਅਲੱਗ ਲਹਿਰ ਚਲੋਗੇ। ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਇੱਕੋ ਆ, ਤੁਸੀਂ ਸਮਝੇ ਨਹੀਂ, ਸ਼੍ਰੋਮਣੀ ਅਕਾਲੀ ਦਲ ਤੇ ਕਦੇ ਦੋ ਪ੍ਰਧਾਨ ਨਹੀਂ ਹੋ ਸਕਦੇ। ਹੁਣ ਮਤਲਬ ਭੁੰਦਰ ਸਾਹਿਬ ਨੂੰ ਭਾਵੇਂ ਐਕਟਿਵ ਪ੍ਰਧਾਨ ਬਣਾਤਾ, ਸਤਸਵੀਰ ਸਿੰਘ ਕਹਿੰਦੇ ਪ੍ਰਧਾਨ ਬਣਾਇਆ, ਜੇ ਸਤਸਵੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਤਿਆਗ ਦੇ ਦੇਣ ਫਿਰ ਤਾਂ ਰੌਲਾ ਹੀ ਮੁੱਕ ਜਾਂਦਾ, ਫਿਰ ਤਾਂ ਗੱਲੇ ਮੁੱਕ ਜਾਂਦੀ ਆ। ਸੋ ਇਸ ਕਰਕੇ ਇਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਸਵਾਲ ਹੈ, ਜੇ ਉਹ ਅਸਤੀਫਾ ਨਹੀਂ ਤਾਂ ਤੁਸੀਂ ਅਲੱਗ ਦਾ ਲੱਗ ਆਉਂਦੇ ਲਹਿਰ ਕਰਾਓਗੇ? ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹ ਆਪਣੇ ਮਕਸਦ ਨੂੰ ਲੈ ਕੇ ਚੱਲੀ ਆ ਔਰ ਅਸੀਂ ਲਾਜ਼ਮੀ ਉਹਦੇ 'ਚ ਕਾਮਯਾਬ ਹੋਵਾਂਗੇ, ਇਸ ਗੱਲ ਦਾ ਸਾਨੂੰ ਵਿਸ਼ਵਾਸ ਆ। ਹੁਣ ਤਾਂ ਸਾਡਾ ਵਿਸ਼ਵਾਸ ਹੋਰ ਪੱਕਾ ਹੋ ਗਿਆ ਜਦੋਂ ਸਾਡੀ ਗੱਲ 'ਤੇ ਪੰਚ ਸਿੰਘ ਸਾਹਿਬਾਨਾਂ ਨੇ ਮੁਕੁਲ ਲਾ ਦਿੱਤੀ। ਛੋਟਾ ਜਿਹਾ ਸਵਾਲ ਹੈ, ਤਾਂ ਸਾਡੇ ਭਰਾ ਪਵਨਪ੍ਰੀਤ ਸਿੰਘ ਇਹਨਾਂ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਫਰੀਦਕੋਟ ਦੀ ਇਕਾਈ ਦੀ, ਸਾਡੇ ਪਵਨਪ੍ਰੀਤ ਸਿੰਘ ਹੋਏ, ਕਰਮਵੀਰ ਸਿੰਘ ਮੱਤਾ ਜੀ ਹੋਏ, ਬਰਾੜ ਸਾਹਿਬ ਹੋਏ, ਗੁਰਜੀਤ ਬਰਾੜ ਹੋਏ ਤੇ ਕਿੰਨੇ ਸਾਡੇ ਰਾਮਪਾਲ ਬਰਗਾੜੀ, ਜਗਿੰਦਰ ਸਿੰਘ ਬਰਾੜ, ਕਿੰਨੇ ਸਾਡੇ ਪੁਰਾਣੇ ਜਿੰਨੇ ਵੀ ਆ, ਹੁਣ ਕਿੰਨਿਆਂ ਦੇ ਟੈਲੀਫੋਨ ਹੋਣੀ ਆਏ ਆ, ਚੇਅਰਮੈਨ ਸਾਹਿਬ ਦਾ ਨਾਂ ਹਰਿੰਦਰਪਾਲ ਸਿੰਘ, ਹੁਣੀ ਤੋਂ ਫੋਨ ਆਇਆ ਕਹਿੰਦਾ ਮੈਂ ਤੁਹਾਡੇ ਨਾਲ ਇੰਪਰੂਵਮੈਂਟ ਕਰਦੇ, ਚੇਅਰਮੈਨ ਵੀ ਰਹੇ ਨੇ, ਮਾਰਗੀ ਸਿੰਘ ਦੇ ਵੀ ਰਹੇ ਨੇ, ਗੁਰੂ ਸਾਹਿਬ ਤੋਂ ਆਏ ਜੀ, ਸੋ ਬਹੁਤ ਸਾਰੇ ਲੋਕ ਆ, ਹੁਣ ਸਾਡੇ ਆਉਣ ਤੋਂ ਬਾਅਦ ਹੋਰ ਲੋਕ ਆਉਣਗੇ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪਲੇਠੀ ਮੀਟਿੰਗ ਹੋਈ ਆ, ਇਹਨੂੰ ਕਹਿ ਸਕਦੇ ਹਾਂ ਕਿ ਬੜੀ ਕਾਮਯਾਬ ਸੀ ਮੀਟਿੰਗ ਇਹ, ਤੇ ਬੜਾ ਭਰਮਾ ਕੱਟ ਸੀਗਾ ਤੇ ਆਪ ਜਿਹੜੇ ਪਿੰਡਾਂ ਚੋਂ ਸ਼ਹਿਰਾਂ ਚੋਂ ਲੋਕ ਜਿਹੜੇ ਵਰਕਰ ਸਾਡੇ ਆਪ ਉੱਠ ਕੇ ਆਏ ਨੇ, ਉਹਨਾਂ ਨੂੰ ਜਜ਼ਬਾ ਸੀ ਕਿ ਉਹਨਾਂ ਨੇ ਇਹ ਜਿਹੜੀ ਆਪਣੀ ਸੁਧਾਰ ਲਹਿਰ ਦੀ ਮੂਵਮੈਂਟ ਸ਼ੁਰੂ ਕੀਤੀ ਹੈ ਉਹਦਾ ਸਾਥ ਦੇਣਾ ਹੈ। ਬਹੁਤਾ ਪ੍ਰਬੰਧ ਅਸੀਂ ਤਾਂ ਨਹੀਂ ਕੀਤਾ, ਸਾਡੇ ਲੋਕਲ ਲੀਡਰਸ਼ਿਪ ਨੇ ਆਪਣੇ ਤੌਰ 'ਤੇ ਕੀਤਾ ਆ, ਤੇ ਸਾਰਾ ਪੰਜਾਬ ਪੰਥ ਦਰਦੀ, ਪੰਥ ਦੇ ਜਿਹੜੇ ਹਿਤੈਸ਼ੀ ਨੇ, ਪੰਥ ਦੇ ਪੈਰੋਕਾਰ ਨੇ, ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਜਾਂ ਸਮੁੱਚਾ ਜਿਹੜਾ ਪੰਜਾਬੀ ਸਮਾਜ ਉਹ ਚਾਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੁਆਰਾ ਮੁੜ ਸੁਰਜੀਤ ਕੀਤਾ ਜਾਵੇ, ਤਕੜਾ ਹੋਵੇ। ਇਹ ਜਿਹੜੀ ਕਮਜ਼ੋਰੀ ਸਾਡੇ ਸਾਹਮਣੇ ਆਈ ਆ, ਇਸ ਕਮਜ਼ੋਰੀ ਨੂੰ ਅਸੀਂ ਦੂਰ ਕਰ ਸਕੀਏ। ਉਹ ਜਿਹੜੀਆਂ ਕਮਜ਼ੋਰੀਆਂ ਕਰਕੇ ਅਕਾਲੀ ਦਲ ਬਹੁਤ ਥੱਲੇ ਆ ਗਿਆ, ਨਿਗਾਰ ਆ ਗਿਆ ਅਕਾਲੀ ਦਲ 'ਚ, ਉਹਨਾਂ ਕਮਜ਼ੋਰੀਆਂ ਨੂੰ ਅਸੀਂ ਐਡਰੈਸ ਕਰਨਾ ਚਾਹੁੰਦੇ ਹਾਂ ਅਤੇ ਇੱਕ ਨਵਾਂ ਜਿਹੜਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਅਤੇ ਸਿੱਖ ਜਗਤ ਨੂੰ ਕਿ ਅਸੀਂ ਕਿਸੇ ਸਵਾਰਥ ਲਈ ਨਹੀਂ ਤੁਰੇ, ਸਾਡਾ ਆਪਣਾ ਕੋਈ ਪਰਸਨਲ ਇੰਟਰਸਟ ਨਹੀਂਗਾ, ਕੋਈ ਕਿਸੇ ਅਹੁਦੇ ਲਈ ਨਹੀਂ ਤੁਰੇ, ਅੱਜ ਤਾਂ ਸਿਰਫ ਸਾਨੂੰ ਦਰਦ ਆ ਸ਼੍ਰੋਮਣੀ ਅਕਾਲੀ ਦਲ ਦਾ ਅਤੇ ਸਾਡੀ ਸੋਚ ਆ ਪੰਥਕ, ਅਤੇ ਅਸੀਂ ਚਾਹੁੰਦੇ ਹਾਂ ਕਿ ਪੰਥਕ ਸੋਚ ਨੂੰ ਦੁਬਾਰਾ ਉਜਾਗਰ ਕੀਤਾ ਜਾਵੇ। ਜੇ ਜਿਹੜੀ ਪੰਥ ਦਾ ਜਿਹੜੀ ਵਿਚਾਰਧਾਰਾ ਸੀ, ਸਿਧਾਂਤ ਸੀਗਾ, ਅਗਰ ਸਾਡੇ ਲੀਡਰ ਉਸਨੂੰ ਨਾ ਛੱਡਦੇ, ਅੱਜ ਇੰਨੀ ਸਾਡੀ ਗੁਰਦਸ਼ਾ ਨਹੀਂ ਸੀ ਬਣੀ।
ਅਸੀਂ ਸਾਰੇ ਆਪਣੇ ਸਿਧਾਂਤ ਤੋਂ ਪਾਸੇ ਹਟ ਗਏ, ਅਸੂਲ ਅਸੀਂ ਛਿੱਕੇ ਡੰਗ ਤੇ ਕੁਛ ਵੀ ਨਹੀਂ ਔਰ ਸਾਡੇ ਪੱਲੇ ਰਿਹਾ। ਸੋ ਸਾਨੂੰ ਇਹ ਜਿਹੜਾ ਉਪਰਾਲਾ ਕਰਨਾ ਪੈਣਾ ਸੀ, ਇਹ ਸਾਡਾ ਅਖਲਾਕੀ ਤੌਰ ਤੇ ਫਰਜ਼ ਸੀਗਾ ਤੇ ਧਾਰਮਿਕ ਤੌਰ ਤੇ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ, ਕਰਕੇ ਧਾਰਮਿਕ ਤੌਰ ਤੇ ਬੜੇ ਗਲਤ ਫੈਸਲੇ ਹੋਏ ਜਿਹਨਾਂ ਫੈਸਲਿਆਂ ਕਰਕੇ ਅਸੀਂ ਇੰਨੇ ਸਾਲਾਂ ਦਾ ਸਾਡਾ ਨੁਕਸਾਨ ਹੁੰਦਾ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਫਿਰ ਉਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਆਵਾਂਗੇ, ਹਰ ਜ਼ਿਲ੍ਹੇ 'ਚ ਮੀਟਿੰਗ ਕਰਾਂਗੇ, ਹਲਕਿਆਂ 'ਚ ਕਰਾਂਗੇ ਅਤੇ ਸਾਨੂੰ ਇਹ ਜਿਹੜੇ ਸੁਨੇਹ ਮਿਲ ਰਹੇ ਆ ਪੰਜਾਬ ਦੇ ਪਿੰਡਾਂ 'ਚੋਂ, ਕਸਬਿਆਂ 'ਚੋਂ, ਸ਼ਹਿਰਾਂ 'ਚੋਂ, ਉਹ ਮਿਲ ਰਿਹਾ ਕਿ ਲੋਕ ਸਾਡੇ ਨਾਲ ਸਹਿਮਤੀ ਪ੍ਰਗਟਾ ਰਹੇ ਨੇ। ਤਸੱਲੀ ਆ ਲੋਕਾਂ ਨੂੰ ਜੋ ਅਸੀਂ ਫੈਸਲਾ ਲਿਆ, ਕਹਿੰਦੇ ਸਹੀ ਆ। ਵਿਦੇਸ਼ਾਂ ਵਿੱਚ ਬੈਠੇ ਵੀ ਸਾਡੇ ਆਪਣੇ ਪੰਜਾਬੀ ਜਿਹੜੇ ਭਰਾ ਆ, ਭਾਈਚਾਰਾ, ਉਹ ਵੀ ਇਸ ਗੱਲ ਦੀ ਤਸੱਲੀ ਕਰ ਰਿਹਾ ਅਤੇ ਸਹਿਮਤ ਆ। ਪਰ ਹੁਣ ਥੋੜ੍ਹਾ ਬਹੁਤਾ ਸਮਾਂ ਚਾਹੀਦਾ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ, ਕੋ ਅਸੀਂ ਕਿਸੇ ਨਿੱਜੀ ਵਿਅਕਤੀ ਦੇ ਵਿਰੋਧ ਨਹੀਂ ਗਏ। ਇੱਕ ਨਿੱਜੀ ਸੋਚ ਜਿਹੜੀ ਆ, ਜੇ ਇੱਕ ਵਿਅਕਤੀ ਕਹੇ ਕਿ ਸਾਰਾ ਕੁਛ ਮੈਂ ਹੀ ਕਰਨਾ ਅਤੇ ਮੇਰੇ ਆਲੇ ਦੁਆਲੇ ਸਭ ਕੁਛ ਘੁੰਮਣਾ ਚਾਹੀਦਾ, ਇਹ ਕਦੀ ਪੰਥ ਦੀ ਪਰੰਪਰਾ ਨਹੀਂ ਰਹੀ। ਸਰ, ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਤੁਸੀਂ ਦੱਸਦੇ ਕਿ ਕਈ ਇਹੋ ਜਿਹੇ ਗਲਤ ਫੈਸਲੇ ਹੋਏ ਜਿਹਨਾਂ ਨੂੰ ਲੈ ਕੇ ਅਕਾਲੀ ਦਲ ਬੈਠ ਉੱਤੇ ਆ, ਜਿਨ ਦੀ ਅੱਜ ਨਿੰਦਾ ਸ਼੍ਰੀ ਅਕਾਲ ਸਿੰਘ ਸਾਹਿਬ ਤੋਂ ਵੀ ਹੋਈ ਹੈ। ਕੀ ਲੱਗਦਾ ਉਹ ਵੀ ਮੁੱਦੇ ਜਿਹਨਾਂ ਤੋਂ ਮੁੱਖ ਤੌਰ 'ਤੇ ਗੱਲ ਕਰੀਏ ਬੇਅਦਬੀ ਮਾਮਲਿਆਂ ਦੀ, ਔਰ ਦੂਸਰਾ ਗੱਲ ਕਰੀਏ ਜੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫ਼ੀ ਦੇਣ ਦੀ, ਕੀ ਹੁਣ ਸੁਧਾਰ ਲਹਿਰ ਇਹਨਾਂ ਸਾਰਿਆਂ ਨੂੰ ਲੈ ਕੇ ਕੀ ਸਟੈਂਡ ਲਏ? ਤੇ ਅਸੀਂ ਤਾਂ ਪਹਿਲਾਂ ਆਪਣੇ ਅਕਾਲ ਤਖ਼ਤ ਸਾਹਿਬ 'ਤੇ ਜਾ ਕੇ ਆਪਣੀ ਜਿਹੜੀ ਮੰਗ ਪੱਤਰ ਬੇਨਤੀ ਪੱਤਰ ਦੇ ਕੇ ਆਏ ਹਾਂ ਕਿ ਅਸੀਂ ਆਪ ਖਿਮਾ ਮੰਗਣਾ ਚਾਹੁੰਦੇ ਹਾਂ, ਜੇ ਸਾਡੇ ਤੋਂ ਕਿਸੇ ਤੋਂ ਵੀ ਕੋਈ ਕੁਤਾਹੀ ਹੋਈ ਹੋਵੇ, ਅਸੀਂ ਆਪਣੀ ਜ਼ਿੰਮੇਵਾਰੀ ਨਾ ਪੂਰੀ ਕਰ ਸਕੇ ਹੋਏ, ਪਾਰਟੀ 'ਚ ਰਹਿੰਦੇ ਹਾਂ, ਪਾਰਟੀ ਇੱਕ ਪਰਿਵਾਰ ਆ, ਕਈ ਵਾਰੀ ਪਰਿਵਾਰ ਦੇ ਸਾਰੇ ਮੈਂਬਰਾਂ ਤੋਂ ਪੁੱਛਦਾ ਹੀ ਨਹੀਂਗਾ, ਆਪਣੇ ਤੌਰ 'ਤੇ ਫੈਸਲੇ ਲੈ ਜਾਂਦੇ ਆ, ਪਰ ਉਹ ਅਸੀਂ ਸਾਰਾ ਕੁਝ ਬੇਨਤੀ ਕਰ ਰਹੇ ਹਾਂ ਅਕਾਲ ਤਖ਼ਤ ਸਾਹਿਬ ਵਿਖੇ ਜਾ ਕੇ। ਹੁਣ ਉਹ ਸਾਰੀ ਪ੍ਰਕਿਰਿਆ ਸਿੰਘ ਸਭਾ ਨੂੰ ਚਲਾ ਰਹੇ ਨੇ ਕਿ ਸਿੱਖ ਪਰੰਪਰਾ ਦੇ ਮੁਤਾਬਕ ਉਹਦਾ ਫੈਸਲਾ ਹੋ ਜਾਣਾ ਆ। ਲੇਕਿਨ ਅਸੀਂ ਸਾਨੂੰ ਕਰਨਾ ਕਿਉਂ ਪਿਆ? ਕਰਨਾ ਪਿਛੋਕੜ ਜਿਹੜਾ ਸਵਾਲ ਤੁਸੀਂ ਕੀਤਾ, ਇਸ ਕਰਕੇ ਪਿਆ ਕਿ ਜਿਹੜੇ ਫੈਸਲੇ ਲਏ ਉਹ ਸਾਰੇ ਗੈਰ ਪੰਥਕ ਸੀਗੇ, ਉਹ ਆਪਣੇ ਸਿੱਖ ਧਰਮ ਦੇ ਜਿਹੜੇ ਸਾਡੇ ਅਸੂਲ ਨੇ, ਸਾਡਾ ਫਲਸਫਾ ਆ, ਜਾਂ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਵਿਧੀ ਵਿਧਾਨ ਹੈ, ਪਰੰਪਰਾ, ਉਹਨਾਂ ਦੇ ਸਾਰੇ ਉਲਟ ਸੀਗੇ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਪੀਆਂ ਨੂੰ ਸਜ਼ਾ ਨਹੀਂ ਦਵਾ ਸਕੇ ਤੇ ਸਾਡਾ ਸਭ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਤੇ ਫਿਰ ਦੱਸੋ ਅਸੀਂ ਕਿੱਥੇ ਖੜੇ ਹਾਂ? ਇਸ ਕਰਕੇ ਸਾਨੂੰ ਸੰਗਤ ਨੇ ਨਖੇੜਤਾ, ਆਈਸੋਲੇਟ ਹੋ ਗਏ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਜੇ ਆਪਣੇ ਸੋਚੀਏ ਤਾਂ ਹੀ ਲੋਕਾਂ ਨੇ ਵੀ ਸਾਡਾ ਸਾਥ ਛੱਡਤਾ। ਇਸ ਲਈ ਸਾਨੂੰ ਹੁਣ ਉਮੀਦ ਆ ਕਿ ਲੋਕ ਆਪਣੇ ਇਸ ਲਹਿਰ ਦੇ ਨਾਲ ਜੁੜਨਗੇ, ਅਸੀਂ ਇੱਕ ਨਵੀਂ ਜਿਹੜੀ ਸੋਚ ਲੈ ਕੇ ਤੁਰਾਂਗੇ। ਉਹ ਸੋਚ ਹੈਗੀ ਆ ਜੋ ਪਰੰਪਰਾ, ਜੋ ਸਾਡਾ ਆਪਣੇ ਵਿਚਾਰਧਾਰਾ ਆ, ਜੋ ਸਿਧਾਂਤ ਆ ਸਿੱਖ ਪੰਥ ਦਾ, ਉਹ ਤੋਂ ਬਿਲਕੁਲ ਹੀ ਖਿੜਕਾਂਗੇ ਤੇ ਉਹ ਜਿਹੜੀ ਉਸ ਸਿਧਾਂਤ ਨੂੰ ਉਜਾਗਰ ਕਰਕੇ ਤੇ ਅਸੀਂ ਆਪਣਾ ਜਿਹੜਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ ਕਿ ਅੱਗੇ ਵਾਂਗੂ ਨਹੀਂ ਕੰਮ ਚੱਲਣਾ ਜਿਹੜਾ ਪਹਿਲਾਂ ਚਲਾਉਂਦੇ ਸੀਗੇ। ਜਮਹੂਰੀਅਤ ਨਹੀਂ ਉਹਨਾਂ ਨੇ ਆਪਣੇ ਪੂਰੀ ਉਹਦਾ ਧਿਆਨ ਕੀਤਾ, ਉਹਨਾਂ ਨੇ ਆਪਣੀ ਨਿੱਜ ਪ੍ਰਸਥਾ ਨੂੰ ਮੂਹਰੇ ਲਿਆਂਦਾ, ਪਾਰਟੀ ਨੂੰ ਇੱਕ ਕਹਿ ਲਓ ਕੰਪਨੀ ਵਾਂਗੂ ਚਲਾਇਆ। ਪਾਰਟੀ ਕੋਈ ਕੰਪਨੀ ਨਹੀਂ ਹੈਗੀ, ਕੋਈ ਕਾਰਪੋਰੇਟ ਘਰਾਣਾ ਨੀਗਾ, ਇਹ ਤਾਂ ਇੱਕ ਜਮਾਤ ਆ, ਸਿੱਖ ਪੰਥ ਦੀ ਨੁਮਾਇੰਦਾ ਜਿਹੜਾ ਕਰਦੀ ਆ। ਸੋ ਉਸ ਤਰੀਕੇ ਨਾਲ ਜਥੇਬੰਦੀ ਨੂੰ ਚਲਾਉਣਾ ਚਾਹੀਦਾ ਸੀਗਾ ਜੋ ਅਸੀਂ ਸਾਰੇ ਉਪਰਾਲਾ ਕਰਨ ਵਾਸਤੇ ਅੱਗੇ ਵਧੇ ਹਾਂ, ਤੇ ਸਾਨੂੰ ਉਮੀਦ ਆ ਕਿ ਸੰਗਤ ਵੀ ਸਾਡਾ ਸਾਥ ਦੇਊਗੀ ਤੇ ਗੁਰੂ ਸਾਹਿਬ ਵੀ ਸਾਡੇ ਮਿਹਰ ਕਰਨਗੇ। 9 ਸਾਲ ਹੋ ਗਏ ਬੇਅਦਬੀ ਮਾਮਲੇ, ਸਰਕਾਰੀ ਬੇਅਦਬੀ ਮਾਮਲੇ, ਅੱਜ ਤੱਕ ਇਨਸਾਫ ਨਹੀਂ ਮਿਲਿਆ, ਕਿ ਹੁਣ ਅੱਗੇ ਜਾ ਕੇ ਉਹਨਾਂ ਲੋਕਾਂ ਨਾਲ ਤੁਸੀਂ ਕਿੱਦਾਂ ਖੜੋਗੇ ਜਿਹੜੇ ਇਸ ਇਨਸਾਫ ਦੀ ਲੜਾਈ ਲੜ ਰਹੇ, ਔਰ ਇਨਸਾਫ ਦੀ ਲੜਾਈ 'ਚ ਤੁਹਾਡਾ ਕੀ ਯੋਗਦਾਨ? ਕਿਉਂਕਿ ਅਸੀਂ ਤਾਂ ਚਾਹੁੰਦੇ ਸੀ ਇਨਸਾਫ ਅਕਾਲੀ ਦਲ ਦੀ ਸਰਕਾਰ ਵੇਲੇ ਹੁੰਦਾ, ਨਹੀਂ ਸਭ ਤੋਂ ਦੇ ਹੋਇਆ, ਇਸ ਕਰਕੇ ਅਸੀਂ ਬਹੁਤ ਵੱਡੀ ਮਾਰ ਖਾ ਲਈ ਆ। ਹੁਣ ਜਿਹੜੇ ਜਿਹੜੇ ਵੀ ਕੋਈ ਪੰਥ ਦਰਦੀ ਇਹਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ,
ਸੰਘਰਸ਼ ਕਰ ਰਹੇ ਨੇ, ਸਾਡਾ ਵੀ ਯੋਗਦਾਨ ਉਹਨਾਂ ਦੇ ਨਾਲ ਆ। ਅਸੀਂ ਤਾਂ ਦੇਖੋ ਗੁਰੂ ਗ੍ਰੰਥ ਸਾਹਿਬ ਦੀ ਅਸਮਤ ਨੂੰ ਕਿਹੜਾ ਪੰਜਾਬੀ ਹੈ ਜਿਹੜਾ ਨਹੀਂ ਮੰਨਦਾ ਗੁਰੂ ਗ੍ਰੰਥ ਸਾਹਿਬ ਨੂੰ, ਕੌਣ ਨਹੀਂ ਮੰਨਦਾ ਇੱਥੇ ਪੰਜਾਬ 'ਚ ਜਾਂ ਦੁਨੀਆਂ ਪੱਧਰ 'ਤੇ ਕਹਿ ਲਓ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਜਾਣਦੇ ਆ। ਸੋ ਇਸ ਕਰਕੇ ਜਿਹੜਾ ਵੀ ਜਿਸਨੇ ਪਾਪੀ ਨੇ ਪਾਪ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਮਿਲੂਗੀ ਜ਼ਰੂਰ, ਇੱਥੇ ਮਿਲੂਗੀ, ਦਰਗਾਹ 'ਚ ਵੀ ਮਿਲੂਗੀ। ਪਰ ਜਿਹੜੇ ਜਿਹੜੇ ਆਪਣੇ ਵਿਅਕਤੀ ਲੋਕ ਜਾਂ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੇ ਹਾਂ, ਅਸੀਂ ਉਹਨਾਂ ਦਾ ਪੂਰਾ ਮੋਢੇ ਦਾ ਮੋਢਾ ਲਾ ਕੇ ਚੱਲਾਂਗੇ। ਅਤੇ ਸਾਨੂੰ ਉਮੀਦ ਆ ਕਿ ਠੀਕ ਆ, ਲੇਟ ਤਾਂ ਹੋ ਗਏ, ਦੇਰ ਹੈ, ਦੇਰ ਨਹੀਂ, ਇੱਕ ਨਾ ਇੱਕ ਦਿਨ ਉਹਨਾਂ ਪਾਪੀਆਂ ਨੂੰ ਸਜ਼ਾ ਮਿਲਣੀ ਆ, ਅਤੇ ਸਾਰਾ ਕੁਛ ਸੰਗਤ ਦੇ ਸਾਹਮਣੇ ਆ ਜਾਣਾ, ਅਤੇ ਬਹੁਤ ਜਲਦ ਸਮਾਂ ਆਉਣ ਵਾਲਾ ਆ। ਲੇਕਿਨ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀ, ਜਾਂ ਝਾੜੂ ਦੀ ਸਰਕਾਰ, ਆਮ ਆਦਮੀ ਦੀ ਸਰਕਾਰ ਆ, ਸਾਰੀਆਂ ਸਰਕਾਰਾਂ ਨੇ ਹੁਣ ਤੱਕ ਆਪਣਾ ਸਵਾਰਥ ਦੇਖਿਆ, ਵੋਟਾਂ ਦੇਖੀਆਂ, ਅਤੇ ਉਹਨਾਂ ਨੇ ਸਿਆਸਤ ਕੀਤੀ ਆ। ਕਿਸੇ ਸਰਕਾਰ ਤੋਂ ਹਜੇ ਤੱਕ ਇਨਸਾਫ ਨਹੀਂ ਦੇ ਹੋਇਆ, ਪਰ ਉਮੀਦ ਕਰਦੇ ਹਾਂ ਕਿ ਗੁਰੂ ਸਾਹਿਬ ਆਪ ਕਿਰਪਾ ਕਰਨਗੇ ਅਤੇ ਸਮੇਂ ਮੁਤਾਬਕ ਇਹ ਇਨਸਾਫ ਹੋਊਗਾ, ਸਾਰੇ ਪਾਪੀਆਂ ਨੂੰ ਸਜ਼ਾਵਾਂ ਮਿਲਣਗੀਆਂ। ਅਸੀਂ ਉਹਦੇ ਵਾਸਤੇ ਪੂਰੇ ਵਚਨਬੰਦ ਹਾਂ।